ਲਓ ਸੱਜਣੋ ਤੇ ਮਿੱਤਰੋ, ਫੈਸਲਾਬਾਦ ਦੇ ਵਿੱਚ ਹਾਊਸਿੰਗ ਸੁਸਾਇਟੀਆਂ ਦੇ ਨਾਮ ਤੋਂ ਜਨਾਬ ਲੋਕਾਂ ਦਾ ਕਰੋੜਾਂ ਰੁਪਈਆ ਡੁੱਬਦਾ ਜਾਂਦਾ ਹੈ। ਤੇ ਜਨਾਬ ਇਸ ਤਰ੍ਹਾਂ ਹੀ ਅੱਜ ਗੱਲ ਕੀਤੀ ਜਾਵੇ ਈਡਨ ਔਰਚਰਡ ਦੀ, ਜਨਾਬ ਜਿਨ੍ਹਾਂ ਦੇ ਬੜੇ ਵੱਡੇ ਡਿਵੈਲਪਰ, ਫੈਸਲਾਬਾਦ ਦਾ ਮਸ਼ਹੂਰ ਤਰੀਨ ਡਿਵੈਲਪਰ ਰਿਆਸਤ ਅਲੀ ਡੋਗਰ, ਜਿਹੜਾ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਜਨਾਬ ਉਹਨੇ ਜਿਹੜੀ ਈਡਨ ਔਰਚਰਡ ਆ ਉਹਦੇ ਵਿੱਚੋਂ ਇੱਕ ਐਕਸਟੈਂਸ਼ਨ ਕਰਕੇ ਜਨਾਬ ਲੋਕਾਂ ਨੂੰ ਮਕਾਨ ਵੇਚ ਰਿਹਾ ਹੈ। ਔਰ ਉੱਥੇ ਤੁਸੀਂ ਵੇਖੋ ਜਗ੍ਹਾ ਵੇਚ ਕੇ ਲੋਕ ਉੱਥੇ ਆਪਣਾ ਡਿਵੈਲਪਮੈਂਟ ਦਾ ਕੰਮ ਵੀ ਸ਼ੁਰੂ ਕਰ ਲਿਆ ਹੈ। FDA ਵਾਸਤੇ ਬੜੇ ਅਫਸੋਸ ਦੀ ਗੱਲ ਹੈ ਔਰ ਦੁੱਖ ਦੀ ਗੱਲ ਹੈ ਕਿ ਜਨਾਬ FDA ਰਿਆਸਤ ਅਲੀ ਡੋਗਰ ਦੇ ਨਾਲ ਮਿਲੀ ਭਗਤ ਦੇ ਨਾਲ ਜਨਾਬ ਉਹਨੂੰ ਕੰਮ ਕਰਨ ਵਾਸਤੇ ਇਜਾਜ਼ਤ ਦਿੱਤੀ ਗਈ ਹੈ। ਕੀ ਇਹਦੇ ਵਿੱਚ ਰੋਲ ਹੈ? ਇਹ ਵਫਾਕੀ ਮਹੋਤਸਵ ਅਦਾਰੇ ਵੱਲੋਂ ਜਨਾਬ ਇੱਕ ਕੇਸ ਚੱਲਦਾ ਪਿਆ ਸੀਗਾ ਜਿਹਦੇ ਵਿੱਚ ਜਿਹੜੇ ਕਿ ਰਹਾਇਸ਼ੀ ਸੀਗੇ ਈਡਨ ਔਰਚਰਡ ਦੇ, ਉਹਨਾਂ ਨੇ ਜਨਾਬ ਕੰਪਲੇਨ ਵੀ ਕੀਤੀ ਸੀ ਔਰ ਉੱਥੇ ਕੇਸ ਚੱਲਦਾ ਪਿਆ ਸੀ, ਜਿਹੜਾ ਕਿ ਕੇਸ ਈਡਨ ਔਰਚਰਡ ਦੇ ਰਹਾਇਸ਼ੀ ਜਿੱਤ ਗਏ ਸੀ। ਔਰ ਉਹਨਾਂ ਨੇ ਉਹਦੇ ਵਿੱਚ ਕੇਸ ਦੇ ਵਿੱਚ ਦੱਸਿਆ ਗਿਆ ਸੀ ਕਿ ਜਿਹੜੀ ਐਕਸਟੈਂਸ਼ਨ ਕੱਟ ਰਹੇ ਨੇ ਬਿਲਕੁਲ ਇਹ ਇਲੀਗਲ ਹੈ ਔਰ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਕੰਸਟਰਕਸ਼ਨ ਦਾ ਕੰਮ ਨਹੀਂ ਚੱਲਣ ਦੇਣਾ ਔਰ ਨਾ ਹੀ ਇੱਥੇ ਹੋਵੇਗਾ। FDA ਦੇ ਜਿਹੜੇ ਆਫਿਸਰ ਆ ਉਹਨਾਂ ਨੂੰ ਬਕਾਇਦਾ ਉਹਦੇ ਵਿੱਚ ਨਾਮ ਦੇ ਕੇ ਬਿਲਕੁਲ ਡਾਇਰੈਕਟ ਉਹਨਾਂ ਕੀਤਾ ਗਿਆ ਸੀ ਕਿ ਇੱਥੇ ਤੁਸੀਂ ਕਿਸੇ ਕਿਸਮ ਦਾ ਕੋਈ ਕੰਸਟਰਕਸ਼ਨ ਦਾ ਕੰਮ ਨਹੀਂ ਹੋਣ ਦੇਣਾ, ਨਾ ਹੀ ਇਹਨੂੰ ਤੁਸੀਂ ਦੁਬਾਰਾ ਜਿਹੜੀ ਇਹ ਮਤਲਬ ਇੱਕ ਐਗਜੈਕਟਿਵ ਆ ਔਰ ਇੱਕ ਦੂਸਰੀ ਆਮ ਆ, ਤੁਸੀਂ ਕਿਸੇ ਕਿਸਮ ਦੀ ਵਿੱਚ ਵੀ ਇਹਦੇ ਈਡਨ ਔਰਚਰਡ ਦੇ ਵਿੱਚ ਐਕਸਟੈਂਸ਼ਨ ਨਹੀਂ ਕਰਨ ਦੇਣੀ। ਉਸ ਤੋਂ ਪਹਿਲੇ ਰਿਆਸਤ ਡੋਗਰ ਜਿਹੜਾ ਕਿ FIA ਨੇ ਵੀ ਉਹਨੂੰ ਪਹਿਲੇ ਚੁੱਕਿਆ ਸੀ ਬਿਜਲੀ ਚੋਰੀ ਦੇ ਕੇਸ ਦੇ ਵਿੱਚ। ਬਿਜਲੀ ਚੋਰੀ ਜਨਾਬ ਕਿੱਥੇ ਬਿਜਲੀ ਚੋਰੀ ਕਰ ਰਹੇ ਸੀ? ਬਿਜਲੀ ਚੋਰੀ ਇਹੀ ਜਿਹੜੀ ਐਕਸਟੈਂਸ਼ਨ ਕੀਤੀ ਸੀ ਜਿਹੜੀ ਈਡਨ ਔਰਚਰਡ ਦੇ ਵਿੱਚੋਂ ਗੇਟ ਕੱਢ ਕੇ ਜਨਾਬ, ਨੀਚੇ ਵੀਡੀਓ ਵੀ ਚੱਲ ਰਹੀ ਆ, ਗੇਟ ਕੱਢ ਕੇ ਜਿਹੜੀ ਐਕਸਟੈਂਸ਼ਨ ਕੱਢ ਕੇ ਜਨਾਬ ਉੱਥੇ ਬਿਜਲੀ ਦੀਆਂ ਤਾਰਾਂ ਤੂਰਾਂ ਪਾਈਆਂ ਹੋਈਆਂ ਸੀ, ਕਿਉਂਕਿ ਜਿਹੜੀ ਚੀਜ਼ FDA ਤੋਂ ਅਪਰੂਵ ਨਹੀਂ ਹੁੰਦੀ ਉੱਥੇ ਨਾ ਗੈਸ ਜਾ ਸਕਦੀ ਹੈ, ਨਾ ਬਿਜਲੀ ਜਾ ਸਕਦੀ, ਨਾ ਹੀ ਉੱਥੇ ਪਾਣੀ ਜਾ ਸਕਦਾ ਵਾ। ਅਤੇ ਜਨਾਬ ਰਿਆਸਤ ਡੋਗਰ ਫੈਸਲਾਬਾਦ ਦਾ ਬੜਾ ਵੱਡਾ ਡਿਵੈਲਪਰ ਹੈ, ਅਫਸੋਸ ਦੀ ਗੱਲ ਹੈ ਕਿ ਜਨਾਬ ਉਹ FDA ਨਾਲ ਮਿਲੀ ਭਗਤ ਦੇ ਨਾਲ ਜਾਂ ਜਿੱਦਾਂ ਵੀ ਲੋਕਾਂ ਨੂੰ ਬੇਵਕੂਫ ਬਣਾ ਕੇ ਲੋਕਾਂ ਦਾ ਕਰੋੜਾਂ ਰੁਪਈਆ ਇਨਵੈਸਟਮੈਂਟ ਕਰਵਾ ਕੇ ਉਹ ਜ਼ਾਇਆ ਕਰਵਾ ਰਿਹਾ, ਕਿਉਂਕਿ ਜਦੋਂ FDA ਨੂੰ ਪਤਾ ਲੱਗਾ ਕਿਸੇ ਵੱਡੇ ਆਫਿਸਰ ਤੱਕ ਜਦੋਂ ਗੱਲ ਜਾਣੀ, ਛੋਟੇ ਛੋਟੇ ਤਾਂ ਨਾਲ ਮਿਲੇ ਹੋਣਗੇ, ਲੇਕਿਨ ਜਦੋਂ ਕਿਸੇ ਵੱਡੇ ਆਫਿਸਰ ਤੱਕ ਗੱਲ ਜਾਣੀ ਹੈ ਜਨਾਬ, ਉਦੋਂ ਉਹ FDA ਨੇ ਜਨਾਬ ਉਹਨੂੰ ਜਾ ਕੇ ਸੀਲ ਕਰ ਦੇਣਾ, ਜਿਹੜਾ ਈਡਨ ਐਗਜੈਕਟਿਵ ਦੇ ਵਿੱਚ ਈਡਨ ਔਰਚਰਡ ਦੇ ਵਿੱਚ ਜਿਹੜੀ ਮਤਲਬ ਐਕਸਟੈਂਸ਼ਨ ਕੀਤੀ ਹੋਈ ਹੈ ਉਹਨੂੰ FDA ਨੇ ਬਲੌਕ ਕਰ ਦੇਣਾ, ਔਰ ਜਿਨ੍ਹਾਂ ਲੋਕਾਂ ਦਾ ਕਰੋੜਾਂ ਰੁਪਏ ਉੱਥੇ ਇਨਵੈਸਟਮੈਂਟ ਹੋਣਾ ਉਹ ਸਾਰਾ ਡੁੱਬ ਜਾਣਾ। ਅਤੇ ਮੇਰਾ ਵੀਰ ਜਿੰਨੇ ਵੀ ਤੁਸੀਂ ਸੁਣਦੇ ਪਏ, ਮੇਰੀ ਵੀਡੀਓ ਵੇਖਦੇ ਪਏ, ਜੇ ਤੁਸੀਂ ਕਦੋਂ ਵੀ ਇਨਵੈਸਟਮੈਂਟ ਕਰਨੀ ਆ ਉਸ ਜਗ੍ਹਾ 'ਤੇ ਇਨਵੈਸਟਮੈਂਟ ਕਰਨੀ ਆ ਜਿੱਥੇ FDA ਤੋਂ ਅਪਰੂਵਡ ਹੋਵੇ, FDA ਦੀ ਬਕਾਇਦਾ ਵੈੱਬ ਪੋਰਟਲ 'ਤੇ ਦੱਸਿਆ ਜਾਂਦਾ ਕਿ ਇਹ ਵਾਲੀ ਹਾਊਸਿੰਗ ਸੁਸਾਇਟੀ ਅਪਰੂਵਡ ਹੈ, ਇਹ ਨਹੀਂ ਅਪਰੂਵਡ। ਅਤੇ ਮੇਰਾ ਵੀਰ ਤੁਸੀਂ ਈਡਨ ਔਰਚਰਡ ਦੇ ਵਿੱਚ ਜਿਹੜਾ ਐਕਸਟੈਂਸ਼ਨ ਕੱਟੀ ਗਈ ਆ ਉਹਦੇ ਵਿੱਚ ਤੁਸੀਂ ਕਿਸੇ ਕਿਸਮ ਦਾ ਕੋਈ ਮਕਾਨ ਨਹੀਂ ਲੈਣਾ, ਕੋਈ ਜਗ੍ਹਾ ਨਹੀਂ, ਕੋਈ ਪਲਾਟ ਨਹੀਂ, ਕਿਸੇ ਕਿਸਮ ਦਾ ਕੋਈ ਪੈਸਾ ਇਨਵੈਸਟਮੈਂਟ ਨਹੀਂ ਕਰਨਾ, ਕਿਉਂਕਿ ਤੁਹਾਡਾ ਪੈਸਾ ਉੱਥੇ ਡੁੱਬ ਜਾਣਾ, ਬਾਅਦ 'ਚ ਤੁਸੀਂ ਹੱਥ 'ਤੇ ਹੱਥ ਰੱਖ ਕੇ ਬਹਿ ਜਾਣਾ। ਰਿਆਸਤ ਡੋਗਰ ਨੇ ਤੁਹਾਨੂੰ ਕੋਈ ਹੱਥ ਪੱਲਾ ਨਹੀਂ ਫੜਾਉਣਾ, ਕਿਉਂਕਿ ਉਹ ਤਾਂ ਆਪਣਾ ਪੈਸਾ ਕਮਾਉਣਾ ਚਾਹੁੰਦਾ, ਪੈਸਾ ਕਮਾ ਕੇ ਉਹਨੇ ਔਰ ਰਫੂ ਚੱਕਰ ਹੋ ਜਾਣਾ, ਤੁਸੀਂ ਫਿਰ ਉੱਥੇ ਰਹਿ ਜਾਣਾ, ਤੁਹਾਡਾ ਉੱਥੇ ਪੈਸਾ ਲੱਗਿਆ ਹੋਣਾ। ਅਤੇ ਮੇਰਾ ਵੀਰ ਇਸ ਚੀਜ਼ ਤੋਂ ਬਚ ਕੇ